खबर लेने संगरूर तो। दिड़बा दे थाना छाजली पुलिस नूं वड्डी मिली कामयाबी, मोटरसाइकिल समेत तीन लोग कीते काबू। दिड़बा डिवीजन दे डीएसपी मोहित अग्रवाल ने प्रेस वार्ता दे दौरान जानकारी दिंदे होए कहा कि दो दिन पहला तीन लोगों ने एक लुट की वारदात नूं अंजाम दिता सी, जिस दे विच शैलर ते काम करन वाले मुनीम दे कोलों मोटरसाइकिल खो के कुछ लोग फरार हो गए सन। बाद विच थाना छाजली की पुलिस ने मुश्तैदी दिखाते हुए चोरां नूं मोटरसाइकिल समेत काबू कर लिया अते अगली कार्रवाई शुरू कर दिती है। इस संबंध में डीएसपी साहब ने होर की जानकारी दिती है, आओ सुनते हैं। साढ़े छाजली थाना एरिए परसों रात में एक मोटरसाइकिल है जिहड़ा स्नैच होया सीगा। एक गुरप्रीत सिंह सीगा जिहड़ा उत्थे एक राइस मिल दे विच मुंशी का काम करता है। ये अपने उत्थे काम तो रात को 9:30 के करीब वापस आ रहा सीगा छाजरी तो चट्ठे नन्हेड़े वाली रोड के उत्ते। उस टाइम तीन मोटरसाइकिल चालकों ने जिहड़े एक मोटरसाइकिल के उत्ते सवार सीगे, उन्होंने आके उन्होंने को डंडा वगैरह होर कोई जिहड़ा जिहड़ा हथियार उन्होंने अपने हाथ च रख्या होया सीगा, ते इस बंदे नूं डरा के धमका के ये तो मोटरसाइकिल खो के वह लै गए। इस इंसीडेंट की जिहड़ी हैगी रिपोर्ट साढ़े कोले छाजली थाने दे विच कल सवेरे 9 तरीक नूं यह चीज़ उन्होंने रिपोर्ट कराई। रिपोर्ट कराउण तो बाद असी नाल दी नाल ही अपनी जिहड़ी हैगी है एक स्पैशल टीम का गठन करके SHO साहब की अगवाई दे विच रेड्स जिहड़ियां हैगियां ने जिहड़े प्रोबेबल साढ़े टारगेट सीगे साडी खुफिया इनफॉर्मेशन वो सारे सोर्स कायम किए वो करके जो असी तीन बंदे ने जिहड़े वह विद मोटरसाइकिल जिहड़ा चोरी होया सीगा एंड जिस मोटरसाइकिल दे उत्ते इह वारदात करन आए सीगे ओ मोटरसाइकिल दोनों ओह मोटरसाइकिल ते तीनों दोषी ये असी कल दी कल ही गिरफ़्तार कर ले ने। कित्थों दे रहण वाले हैगे ये दो लड़के जिहड़े इहनां दे विचों हैगे ने सलामुद्दीन ते जगसीर ये दोनों हैगे ने खड़ियाल दे रहण वाले ते बलविंदर सिंह है यह देला सीहा जिहड़ा छा अपना इधर लहरे थाने दे विच आ जांदा मुणक दे विच आ जांदा उस एरिए नूं बिलोंग करदा तो इन तिना अरैसट किया गया। पहला कि बैकग्राउंड है जी, पहला भी कोई मामले वगैरह दर्ज ने इन्हों के उत्ते है जी, जिस तरह सलामुद्दीन है ये उत्ते पहला भी एक स्नैचिंग का मुकदमा दर्ज है, तो इस तरीके दे नाल जिहड़ा बलविंदर है दिला सिंहां दा इहदे उत्ते भी दो तीन मुकदमे लड़ाई झगड़े दे वो पहला तो दर्ज ने ਨੇ। ਇਹ ਇਹਦੇ ਉੱਤੇ ਕੰਮ ਕਰਦੇ ਹੋਏ ਬੜਾ ਹੀ ਫਾਸਟ ਜਿਹੜਾ ਸਾਡੇ ਵੱਲੋਂ ਜਿਹੜਾ ਹੈਗਾ ਐਕਸ਼ਨ ਲੈ ਕੇ ਇਹ ਵਾਰਦਾਤ ਟਰੇਸ ਕੀਤੀ ਗਈ। ਇਸੇ ਤਰੀਕੇ ਦੇ ਨਾਲ ਹੀ ਇੱਕ ਮੈਂ ਹੋਰ ਪਹਿਲਾਂ ਆਪਣੀ ਇੰਟਰੈਕਸ਼ਨ ਨਹੀਂ ਹੋ ਪਾਈ ਉਦੋਂ, ਜਿਹੜਾ 12 ਤਰੀਕ ਦੀ ਗੱਲ ਹੈ ਦਿਵਾਲੀ ਦਾ ਜਦੋਂ ਪਿਛਲੇ ਮਹੀਨੇ ਜਦੋਂ ਤਿਉਹਾਰ ਆਇਆ ਸੀਗਾ ਉਸ ਦੌਰਾਨ ਵੀ ਰਾਤ ਨੂੰ ਇੱਕ ਮੋਟਰਸਾਈਕਲ ਸਨੈਚ ਹੋ ਗਿਆ ਸੀਗਾ। ਉਸ ਟਾਈਮ ਬੰਦੇ ਜਿਹੜੇ ਹੈਗੇ ਨੇ ਕਾਰ ਦੇ ਵਿੱਚ ਆਏ ਸੀਗੇ, ਕਾਰ ਦੇ ਵਿੱਚ ਆ ਕੇ ਉਦੋਂ ਵੀ ਇੱਕ ਮੁਦਈ ਗੁਰਪ੍ਰੀਤ ਸਿੰਘ ਨਾਮ ਦਾ ਹੀ ਸੀਗਾ ਜੋ ਕਿ ਆਪਣਾ ਲਹਿਰੇ ਥਾਣੇ ਦੇ ਏਰੀਆ ਨੂੰ ਬਿਲੋਂਗ ਕਰਦਾ ਸੀਗਾ, ਤਾਂ ਉਸ ਤੋਂ ਸਨੈਚ ਕਰਕੇ ਮੋਟਰਸਾਈਕਲ ਲੈ ਗਏ ਸੀਗੇ। ਉਹਦੇ ਉੱਤੇ ਵੀ ਬੜਾ ਸਵਿਫਟਲੀ ਕੰਮ ਕਰਦੇ ਹੋਏ ਅਗਲੇ ਹੀ ਦਿਨ ਸਾਡੀ ਪੁਲਿਸ ਨੇ ਛਾਜਲੀ ਥਾਣੇ ਦਾ ਹੀ ਮੈਟਰ ਹੈ ਕਿ ਉਸ ਨੂੰ ਵੀ ਅਸੀਂ ਟਰੇਸ ਕੀਤਾ, ਨਾਲੇ ਤਾਂ ਉਹ ਕਾਰ ਵੀ ਰਿਕਵਰ ਕਰ ਲਈ ਸੀਗੀ, ਉਹ ਜਿਹੜੇ ਦੋਸ਼ੀ ਸੀਗੇ ਉਹ ਵੀ ਮਿਲ ਗਏ ਸੀਗੇ, ਅਤੇ ਜਿਹੜਾ ਮੋਟਰਸਾਈਕਲ ਹੈ ਉਹ ਵੀ ਰਿਕਵਰ ਕਰਕੇ ਅਸੀਂ ਜਿਹੜਾ ਹੈਗਾ ਕੰਪਲੇਨੈਂਟ ਨੂੰ ਜਿਹੜਾ ਉਹ ਵਾਪਸ ਦਵਾਏ। ਇਹਨਾਂ ਬੰਦਿਆਂ ਦੇ ਵਿੱਚ ਹੋਰ ਵੀ ਕੋਈ ਹੱਥ ਹੈਗਾ ਜੀ ਜਾਂ ਹੋਰ ਵੀ ਗੈਂਗ ਹੈਗਾ ਜੀ ਇਹਨਾਂ ਦੇ ਮਾਮਲੇ ਨੂੰ ਕੰਮ ਕਰਦਾ? ਇਹ ਅਸੀਂ ਕੱਲ੍ਹ ਹੀ ਇਹਨਾਂ ਨੂੰ ਸਾਰਿਆਂ ਨੂੰ ਅਰੈਸਟ ਕੀਤਾ, ਅੱਜ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਦੀ ਮੰਗ ਕਰਾਂਗੇ। ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਦੌਰਾਨੇ ਤਫਤੀਸ਼ ਜਿਹੜੀ ਵੀ ਇਹਨਾਂ ਤੋਂ ਸਾਰੀ ਪੁੱਛਗਿੱਛ ਕੀਤੀ ਜਾਊਗੀ, ਕੋਈ ਵੀ ਗੱਲ ਹੋਰ ਸਾਹਮਣੇ ਆਉਂਦੀ ਹੈ ਤਾਂ ਹੋਰ ਰਿਕਵਰੀਆਂ ਜਿਹੜੀਆਂ ਵੀ ਹੋਣਗੀਆਂ ਉਹ ਕੀਤੀਆਂ ਜਾਣਗੀਆਂ। ਕਿਹੜੀਆਂ ਤਰ੍ਹਾਂ ਮਤਲਬ ਇਹਨਾਂ ਦੇ 380B ਜੀ 379B ਵਿੱਚ ਸਨੈਚਿੰਗ IPC 34 IPC ਨਾਲ ਉਹਦੀ ਇਹ ਇਹਨਾਂ ਧਾਰਾਵਾਂ ਦੇ ਅੰਡਰ ਜਿਹੜਾ ਹੈਗਾ ਮੁਕੱਦਮਾ ਦਰਜ। ਮੌਜੂਦਾ ਹਾਲਾਤਾਂ 'ਤੇ ਨਜ਼ਰ ਮਾਰੀਏ ਤਾਂ ਇਨਸਾਨ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਜੂਝ ਰਿਹਾ ਹੈ। ਇਨਸਾਨ ਬਿਮਾਰੀਆਂ ਤੋਂ ਛੁਟਕਾਰਾ ਪਾਉਣ ਲਈ ਤਰ੍ਹਾਂ ਤਰ੍ਹਾਂ ਦੇ ਉਪਰਾਲੇ ਵੀ ਕਰਦਾ ਹੈ, ਔਰ ਜਿਵੇਂ ਤੁਹਾਡੇ ਦੁੱਖਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਤੋਂ ਪਹਿਲਾਂ ਫੀਰ ਲੀਫ ਆਇਲ ਤਿਆਰ ਕੀਤਾ ਗਿਆ ਜਿਸ ਦੁਆਰਾ 125 ਬਿਮਾਰੀਆਂ ਦਾ ਇਲਾਜ ਕੀਤਾ ਗਿਆ, ਅਤੇ ਹੁਣ ਇੱਕ ਹੋਰ ਪ੍ਰੋਡਕਟ ਤੁਹਾਨੂੰ ਦੁੱਖਾਂ ਤੋਂ ਨਜ਼ਾਤ ਦਿਵਾਉਣ ਲਈ ਹਾਜ਼ਰ ਹੈ, ਫੀਰ ਲੀਫ ਪਾਵਰ, ਜਿਸ ਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਕਮਜ਼ੋਰੀਆਂ ਨੂੰ ਦੂਰ ਕੀਤਾ ਜਾ ਸਕਦਾ ਹੈ, ਜਿਵੇਂ ਮਰਦਾਨਾ ਕਮਜ਼ੋਰੀ, ਅੰਤਰੀਆਂ ਦੀ ਸੋਜਿਸ਼, ਪਿਸ਼ਾਬ ਵਿੱਚ ਜਲਣ, ਦਿਲ ਦੀ ਕਮਜ਼ੋਰੀ, ਖੂਨ ਦੀ ਕਮੀ ਅਤੇ ਦਿਮਾਗ ਨੂੰ ਤੇਜ਼ ਕਰਦਾ ਹੈ। ਅਲੱਗ ਅਲੱਗ ਲੈਬੋਰਟਰੀਆਂ ਤੋਂ ਆਯੁਰਵੈਦਿਕ ਮਾਹਰਾਂ ਦੁਆਰਾ ਟੈਸਟ ਹੋ ਕੇ ਆਪ ਸਭ ਦੇ ਰੂਬਰੂ ਹੈ, ਔਰ ਜਿਸ ਦੇ ਵਿੱਚ ਕਈ ਤਰ੍ਹਾਂ ਦੀਆਂ ਆਯੁਰਵੈਦਿਕ ਜੜੀਆਂ ਬੂਟੀਆਂ ਅਤੇ ਕਈ ਤਰ੍ਹਾਂ ਦੇ ਪਸਮ ਮਿਲਾ ਕੇ ਤਿਆਰ ਕੀਤਾ ਗਿਆ ਹੈ। ਉਹ ਨੌਜਵਾਨਾਂ ਲਈ ਬੜਾ ਵਰਦਾਨ ਸਿੱਧ ਹੋ ਰਿਹਾ ਹੈ ਜੋ ਨੌਜਵਾਨ ਮਰਦਾਨਾ ਕਮਜ਼ੋਰੀ ਨਾਲ ਜੂਝ ਰਹੇ ਨੇ।
ਉਹ ਹੁਣ ਫੀ ਰਿਲੀਫ ਪਾਵਰ ਦਾ ਇਸਤੇਮਾਲ ਕਰਨ ਤੋਂ ਬਾਅਦ ਦੁਬਾਰਾ ਖੋਈ ਹੋਈ ਮਰਦਾਨਾ ਤਾਕਤ ਨੂੰ ਹਾਸਲ ਕਰ ਸਕਦੇ ਨੇ। ਇਹ ਮੈਡੀਸਨ 100% ਆਯੁਰਵੈਦਿਕ ਹੈ, ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਤੁਸੀਂ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ 94784484087।